ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਸਰ ਫੇਰੀ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਲੀਡਰ ਰਘਬੀਰ ਸਿੰਘ ਨੂੰ ਵਾਪਸ ਅਕਾਲੀ ਦਲ 'ਚ ਸ਼ਾਮਲ ਕਰ ਲਿਆ। ਦੱਸਣਾ ਬਣਦਾ ਕਿ ਇਸ ਤੋਂ ਪਹਿਲਾਂ 2011 'ਚ ਰਘਬੀਰ ਸਿੰਘ ਮਨਪ੍ਰੀਤ ਬਾਦਲ ਦੀ PPP 'ਚ ਸ਼ਾਮਲ ਹੋ ਗਏ ਸਨ। ਅਕਾਲੀ ਦਲ 'ਚ ਮੁੜ ਸ਼ਾਮਲ ਹੋਣ 'ਤੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਲੀਡਰ ਅਕਾਲੀ ਦਲ 'ਚ ਸ਼ਾਮਲ ਹੋਣਗੇ ਅਤੇ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ। ਉਧਰ ਕੇਜਰੀਵਾਲ ਦੀ ਮਜੀਠਾ ਰੈਲੀ ਅਤੇ SYL ਸੰਬੰਧੀ ਬਿਆਨਾਂ ਬਾਰੇ ਬੋਲਦਿਆਂ ਕਿਹਾ ਕਿ ਕੇਜਰੀਵਾਲ ਪੰਜਾਬ ਦੇ ਲੋਕਾਂ ਦੇ ਨਾਲ ਦੋਹਰੀ ਰਾਜਨੀਤੀ ਕਰ ਰਹੇ ਨੇ, ਪਰ ਉਹਨਾਂ ਦਾ ਪੰਜਾਬ ਵਿਰੋਧੀ ਚਿਹਰਾ ਉਹਨਾਂ ਦੇ ਬਦਲ ਦੇ ਬਿਆਨਾਂ ਤੋਂ ਪੂਰੀ ਤਰ੍ਹਾਂ ਸਾਫ਼ ਹੋ ਚੁੱਕਿਆ। ਇਸ ਮੌਕੇ ਰਘਬੀਰ ਸਿੰਘ ਨੇ ਕਿਹਾ ਕਿ ਉਹ ਅਕਾਲੀ ਦਲ ਨੂੰ ਛੱਡ ਕੇ ਪਛਤਾ ਰਹੇ ਸਨ ਕਿਉਂਕਿ ਪੀਪਲਸ ਪਾਰਟੀ ਆਫ ਪੰਜਾਬ ਦਾ ਕੋਈ ਵਜੂਦ ਨਹੀਂ ਰਹਿ ਗਿਆ ਸੀ। ਇਸ ਦੌਰਾਨ ਉਹਨਾਂ ਦੇ ਨਾਲ ਹੋਰ ਵੀ ਕਈ ਆਗੂ ਅਕਾਲੀ ਦਲ 'ਚ ਸ਼ਾਮਲ ਹੋਏ। ਬਹੁਤ ਹੀ ਖੁਸ਼ੀ ਦਾ ਅਤੇ ਖਾਸ ਕਰਕੇ ਕਪੂਰਥਲੇ ਜ਼ਿਲ੍ਹੇ ਅਤੇ ਕਪੂਰਥਲਾ ਹਲਕੇ ਵਾਸਤੇ ਇੱਕ ਸਾਨੂੰ ਬਹੁਤ ਹੀ ਸਟਰੈਂਥ ਮਿਲੀ ਹੈ ਸਰ ਰਘਬੀਰ ਸਿੰਘ ਜੀ, ਸਾਡਾ ਐਕਸ ਮਿਨਿਸਟਰ, ਸਾਡੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਅੱਜ ਵਾਪਸ ਅਕਾਲੀ ਦਲ 'ਚ ਆਏ ਹੈ, ਜਿਨ੍ਹਾਂ ਦਾ ਬਹੁਤ ਵੱਡਾ ਹੋਲਡ ਕਪੂਰਥਲੇ ਸ਼ਹਿਰ ਅਤੇ ਨਾਲ ਦੀਆਂ ਕੌਂਸਟੀਚੁਐਂਸੀ 'ਚ ਹੈ। ਅਤੇ ਉਹਨਾਂ ਦੇ ਆਉਣ ਨਾਲ ਸਾਨੂੰ, ਮੈਂ ਕਹਿੰਦਾ ਕਿ ਐਡਾ ਬੂਸਟ ਮਿਲਿਆ ਕਿ ਕਪੂਰਥਲੇ ਜ਼ਿਲ੍ਹੇ ਦੀ 3 ਸੀਟਾਂ ਸਾਡੀਆਂ ਹੁਣ ਸ਼ੋਰਟ ਸੀਟਾਂ ਸਾਡੀਆਂ ਬਣ ਗਈਆਂ। ਅਤੇ ਮੈਂ ਉਹਨਾਂ ਨੂੰ ਪਾਰਟੀ 'ਤੇ ਆਉਣ 'ਤੇ ਜੀਆਂ ਕਹਿੰਦਾ ਅਤੇ ਉਹਨਾਂ ਦਾ ਧੰਨਵਾਦ ਕਰਦਾ। ਅਤੇ ਸਾਡੇ ਤਾਂ ਮੇਰੇ ਤਾਂ ਬਹੁਤ ਸੀਨੀਅਰ ਹੈ ਪਰਿਵਾਰ ਦੇ, ਅਸੀਂ ਉਹਨਾਂ ਦੇ, ਮੈਂ ਤਾਂ ਇੰਨਾ ਜਦੋਂ ਆਹ ਪੋਲਟੇ ਆਪਣੇ ਪਾਰਟੀ ਸੀ, ਮੈਂ ਤਾਂ ਬਹੁਤ ਛੋਟਾ ਸੀ, ਪਰ ਫਿਰ ਵੀ ਐਜ਼ ਪ੍ਰੈਜੀਡੈਂਟ ਮੈਂ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ, ਸਾਡੇ ਐਜ਼ ਅਕਾਲੀ ਦਲ ਦੀ ਫੈਮਿਲੀ ਵਿੱਚ ਪੱਕਾ ਉਹਨਾਂ ਨੂੰ ਪੂਰਾ ਸਤਿਕਾਰ, ਪੂਰਾ ਉਹਨਾਂ ਨੂੰ ਰਿਸਪੈਕਟ, ਪੂਰੀ ਉਹਨਾਂ ਨੂੰ ਜੋ ਦੇ ਸਕਦੇ ਮੈਕਸਿਮਮ ਉਹਨਾਂ ਨੂੰ ਦਿੱਤਾ ਜਾਊਗਾ। ਅਤੇ ਮੈਨੂੰ ਮੁੱਖ ਮੰਤਰੀ ਬਾਦਲ ਸਾਹਿਬ ਨੇ ਆਪ ਇਹਨਾਂ ਨੂੰ ਜੁਆਇਨ ਕਰਾਉਣਾ ਸੀ, ਉਹਨਾਂ ਟੈਲੀਫੋਨ ਆਇਆ ਕਿ ਉਹ ਆ ਨਹੀਂ ਸਕੇ, ਪਰ ਉਹਨਾਂ ਤਰਫੋਂ ਵੀ ਮੈਂ ਇਹਨਾਂ ਨੂੰ ਪਾਰਟੀ 'ਚ ਆਉਣ 'ਤੇ ਜੀਆਂ ਕਹਿੰਦਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਪੰਜਾਬ ਨਿਊਜ਼।